गड्डी भी चेंज होगी, माहौल भी चेंज हो गया, सड़क भी चेंज होगी। इस वेले मेरे नाल ने बिल्ला भाई टिम हॉटन की चाह गोरीये इधर काले नहीं बहुत ही नज़ारा तो मैं इतों पीना स्टीव टी इको ही मैं गल सीखी है स्टीव टी अज पीजे का ना मोगे होटल होंगे ही हॉटस्पॉट जिते यार बेलियां मैं फल सजाते जी इतने ही रहने कनेडा है पर याद हो करते हैं आसमान आ रहा टीवी ठीक है आ रहा फ्रिज लो जी ब्रेक तो बाद एक बार फिर तुहाडा स्वागत है। इस वेले मैं जा रहा जी एबसफोर्ड में। एबसफोर्ड एक बहुत सोहना जहा शहर है जिहड़ा सरी के बिल्कुल नाल वसदा, बहुत गिनती इत्थे भी पंजाबी ने साडे, पर हुण दसण दी लोड़ नहीं क्योंकि हर थाई पंजाबी वसदे ने। तो गड्डी भी चेंज होगी, माहौल भी चेंज हो गया, सड़क भी चेंज होगी। इस वेले मेरे नाल ने बिल्ला भाई लंघे आनियाँ साढ़े प्यारे वीर बहुत ही भंगड़े दे बेताज बादशाह, बड़ा लंबा समा भंगड़े दे सरदारी की पुराने उस तो बाद फिर कनेडा दे विच आ के एबसफोर्ड वस गए ने साढ़े गुरप्रीत सिंह गोपी ब्रिस्बेन दे वड्डे भाई गोपी तो अज नाले कहते भी उतों एबसफोर्ड तो बिल्कुल नाल है जी अमेरिका का बॉडर। कोशिश करा टप्पण की नहीं भीरे देखण की, हाँ उखण की कोशिश करा टप्पण की कोशिश नहीं क्योंकि आप वीजा लवा के उत्थे जाना। अगे अगे जी गड्डी जा रही आने मैं दिखा दें ये साढ़े ने संधु साहब नाल साढ़े दविंदर संधु। सो दविंदर संधु की गड्डी अगे अगे जा रही असं उन्होंने फॉलो कर रहे हैं बिल्ला भाई के नाल। मैं हिंदपुलर कैमरामैन आप ही सब कुछ बोलने वाला भी मैं आप ही टिम हॉटन की चाह गोरीये इधर काले नहीं बहुत ही नज़ारा तो मैं इतों पीना स्टीव टी इको ही मैं गल सीखी है स्टीव टी नाल एक डबल रोटी जी की खाना हूं मैं उन्होंने की कहें बिल्ले भाई डबल रोटी जी थोड़ी लूनी यस तो आही जो भी भाई ने दसिया पापा मरफी पीजा थोड़ा नजर आ रहा पापा मरफी पीजा क्या ही बात भी कनेडा दिया क्या ही गल पापा मरफी पीजा ड्राइव थ्रू ए टी एम देखो जी तुम ड्राइव थ्रू भोजन तो जरूर देखे हो बट ड्राइव थ्रू ए टी एम तुम दिखा देने सो पहली बार मैं भी ये पहली बार ये शब्द पढ़िया ड्राइव थ्रू ए टी एम तुरे तुरे जाते पैसा कढ़ाओ तो गन डंडी पाओ। सो मेरा ख्याल अगे रत्ती लाइट हो गई है इस कारण करके इतने सारा ट्रैफिक रुकिया खड़ा है। सो बिल्ला भाई ज्यादातर जंगल जंगल नजर आ रहे हैं इधर की चक्कर विधि अपना थोड़ा जहा एरिया इन्होंने ग्रीन एरिया रखा हुआ है ओके जिन्होंने आप कह दिए भी इन्होंने एक हवा चंगी रखने बिल्डिंग बंद करो ਬਿਲਡਿੰਗ ਬਰਾਉ ਜਾਂ ਉੱਪਰ ਇਹਦੇ ਕੋਈ ਲਾਓ ਕੁਛ ਨਾ ਕੁਛ ਯਾ ਤੁਹਾਨੂੰ ਸੱਜੇ ਪਾਸੇ ਸਾਡੇ ਦਿਖਾ ਦਿਆਂ ਕਿਵੇਂ ਇੱਕੋ ਤਰ੍ਹਾਂ ਦੇ ਘਰ ਇੱਕ ਟਾਊਨ ਹਾਊਸ ਹੀ ਉਹੀ ਚੱਕਣੀ ਉਹੀ ਸਾਰਾ ਕੁਛ ਜਮਾ ਬਣੀਆਂ ਤਣੀਆਂ ਇੱਕ ਦੂਜੇ ਵਗਰ ਇਹ ਜੁੜਵਾ ਤਿੜਵਾ ਭਰਾ ਨੇ ਸਾਰੇ ਘਰ ਇਹਨਾਂ ਨੂੰ ਟਾਊਨ ਹਾਊਸ ਕਹਿੰਦੇ ਇਹਨਾਂ ਨੂੰ ਟਾਊਨ ਹਾਊਸ ਕਹਿੰਦੇ ਨੇ ਜੀ ਇਹ ਜੀ ਟਾਊਨ ਹਾਊਸ ਆਪਾਂ ਨਿਕਲਾਂਗੇ ਸਾਰੀ ਜੋ ਬਾਹਰ ਲੈਂਗਲੀ ਆ ਗਿਆ ਜੀ ਅੱਛਾ ਲੈਂਗਲੀ ਸ਼ੁਰੂ ਵੀ ਹੋ ਗਿਆ ਲੈਂਗਲੀ ਸ਼ੁਰੂ ਹੋ ਗਿਆ ਉਹ ਵੈਰੀ ਗੁੱਡ ਆ ਪਤਾ ਹੀ ਲੱਗਾ ਕਿਹੜਾ ਲੈਂਗਲੀ ਆ ਠੁੱਕਿਆ ਸੋ ਲੈਂਗਲੀ ਦੇ ਵਿੱਚ ਬੁੱਟਰ ਬਾਈ ਸਾਡਾ ਪਿਆਰਾ ਵੀਰ ਪੀਜ਼ਾ ਸ਼ਾਪ ਆ ਉੱਥੇ ਜਾ ਕੇ ਅਸੀਂ ਫਿਰ ਅੱਜ ਪੀਜ਼ਾ ਵੀ ਖਾਣਾ ਅਗਲੇ ਕਲਿੱਪ ਦੇ ਵਿੱਚ ਤੁਹਾਨੂੰ ਬੁੱਟਰ ਬਾਈ ਜ਼ਰੂਰ ਮਿਲਾਵਾਂਗੇ ਲੈ ਆਪਣੇ ਤੇ ਮੋਟਰਸਾਈਕਲ ਤੇ ਪੀਜ਼ਾ ਡਿਲੀਵਰ ਕਰਦੇ ਆ ਦੇਖ ਲਓ ਕਾਰ ਪੀਜ਼ਾ ਡਿਲੀਵਰ ਕਰਦੀ ਡੋਮੀਨੋਜ਼ ਪੀਜ਼ਾ ਹੀ ਆ ਹਾਂਜੀ ਕਾਰ ਡਿਲੀਵਰ ਕਰਦੀ ਪੀਜ਼ੇ ਤੋਂ ਪੀਜ਼ਾ ਯਾਦ ਆਇਆ ਹੁਣ ਅੱਗੇ ਆਪਾਂ ਲੈਂਗਲੀ ਚਲੇ ਜਾਣਾ ਜੀ ਪੀਜ਼ਾ ਸ਼ਾਪ ਤੇ ਸਾਡੇ ਭਰਾ ਦੀ ਬੁੱਟਰ ਸਾਹਿਬ ਲੈਂਗਲੀ ਵਾਲੇ ਲਓ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ ਜਿਸ ਤਰ੍ਹਾਂ ਕਿਹਾ ਸੀ ਵੀ ਰਸਤੇ ਦੇ ਵਿੱਚ ਪੈਂਦਾ ਲੈਂਗਲੀ ਤੇ ਲੈਂਗਲੀ ਦੇ ਵਿੱਚ ਅਸੀਂ ਪਹੁੰਚੇ ਬੁੱਟਰ ਭਾਈ ਸਾਹਿਬ ਦੇ ਕੋਲੇ ਤਾਂ ਬੁੱਟਰ ਭਾਜੀ ਦਾ ਹੌਟਸਪੌਟ ਪੀਜ਼ਾ
ਹੌਟਸਪੌਟ ਤੁਸੀਂ ਮੋਬਾਈਲਾਂ 'ਚ ਤਾਂ ਦੇਖੇ ਹੋਣਗੇ ਜਦੋਂ ਕਿਸੇ ਦਾ ਨੈੱਟ ਨਾ ਚੱਲਦਾ ਹੋਵੇ ਕਹਿੰਦਾ ਯਾਰ ਹੌਟਸਪੌਟ ਨਹੀਂ, ਯਾਨੀ ਕਿ ਜਦੋਂ ਵੀ ਕੋਈ ਸੰਕਟ ਦੇ ਵਿੱਚ ਬੰਦਾ ਘਿਰ ਜਾਏ ਚਾਹੇ ਨੈੱਟ ਨਾ ਚੱਲੇ ਅਤੇ ਚਾਹੇ ਢਿੱਡ ਨੂੰ ਲੱਗੀ ਹੋਵੇ ਭੁੱਖ, ਹੌਟਸਪੌਟ ਪੀਜ਼ਾ ਤੁਹਾਨੂੰ ਆਲਵੇਜ਼ ਇੰਟਰਟੇਨ ਕਰੇਗਾ। ਸੋ ਆ ਰਿਹਾ ਪੁੱਟਰ ਭਾਈ ਦਾ ਫੋਨ ਨੰਬਰ, ਵੀ ਡਿਲੀਵਰ ਪੀਜ਼ਾ ਹੌਟਸਪੌਟ ਪੀਜ਼ਾ ਐਟ ਲੈਂਗਲੀ, ਆਹ ਫੋਨ ਨੰਬਰ ਵੀ ਨੋਟ ਕਰ ਲਓ ਪੁੱਟਰ ਭਾਈ। ਹਾਂਜੀ ਹਾਂਜੀ ਪੁੱਟਰ ਭਾਈ ਜੀ, ਸਵਾਗਤ ਹੈ ਤੁਹਾਡਾ। ਇਸ ਵੇਲੇ ਤੁਸੀਂ ਲਾਈਵ ਜਾ ਰਹੇ ਹੋ ਸਾਡੇ ਸਾਥੀਆਂ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ ਪਿੱਛੇ ਨੂੰ ਪਿੰਡਾਂ ਨੂੰ ਮੋਗੇ ਨੂੰ ਯਾਦ ਕਰਦੇ, ਸੋ ਇੱਥੇ ਹੌਟਸਪੌਟ ਤਾਂ ਇਹਦਾ ਨਾਂ ਰੱਖ ਲਿਆ ਵੀ ਨਾਲੇ ਤਾਂ ਯਾਦ ਰਹੂਗਾ ਨਾਲੇ ਯਾਰਾਂ ਦੀ ਯਾਦ ਬਣੀ ਰਹੂਗੀ। ਹੌਟਸਪੌਟ ਪੀਜ਼ਾ ਬਾਰੇ ਜਾਣਕਾਰੀ ਦਿੱਤੀ ਸਾਥੀ ਦਵਿੰਦਰ ਸੰਧੂ, ਸਾਥੀ ਬਿੱਲਾ ਬਾਈ ਦੇ ਨਾਲ ਕੈਮਰਾਮੈਨ ਹਰਿੰਦਰ ਪੁੱਲਰ, ਮੈਂ ਆਪ ਹੀ ਸਾਰਾ ਕੁਛ ਆ ਗਈ। ਠੀਕ ਹੈ ਜੀ, ਸੋ ਥੈਂਕ ਯੂ ਵੈਰੀ ਮੱਚ, ਤੁਸੀਂ ਸਾਨੂੰ ਰਸਤੇ ਵਿੱਚ ਬੜਾ ਵਧੀਆ ਪੀਜ਼ਾ ਖਵਾਇਆ, ਇੰਨਾ ਤੁਹਾਡੇ ਨਾਲ ਯਾਦਾਂ ਤਾਜ਼ਾ ਹੋਈਆਂ, ਇੱਥੇ ਰਿਸ਼ਤੇਦਾਰੀਆਂ ਵੀ ਨਿਕਲ ਆਈਆਂ, ਇਹਨਾਂ ਦਾ ਪ੍ਰਾਹੁਣਾ ਲੱਭਾ ਮਿਲ ਗਿਆ, ਅੱਛਾ ਪ੍ਰਾਹੁਣਾ ਵਧੀਆ ਹੈ। ਸੋ ਅੱਗੇ ਤੋਂ ਰਿਸ਼ਤੇਦਾਰੀਆਂ ਇਸੇ ਤਰ੍ਹਾਂ ਬਣਾਈ ਰੱਖਿਓ, ਲੰਘਦੇ ਟੱਪਦੇ ਤੁਸੀਂ ਇੱਥੋਂ ਹੋ ਕੇ ਜਾਣਾ, ਕਿਉਂਕਿ ਰਿਸ਼ਤੇਦਾਰੀ ਦਾ ਮਾਮਲਾ। ਠੀਕ ਹੈ, ਲਓ ਜੀ ਪਹੁੰਚ ਗਏ ਇਸ ਵੇਲੇ ਅਸੀਂ ਐਬਸਫੋਰਡ ਦੇ ਵਿੱਚ, ਛੋਟਾ ਜਿਹਾ ਕਸਬਾ ਦੱਸਦੇ ਇਹਨੂੰ, ਪਿੰਡ ਵੀ ਕਹਿ ਦਿੰਦੇ ਜਿਹੜੇ ਕਈ ਛੇੜਨ ਦੇ ਮਾਰੇ ਇੱਕ ਦੂਜੇ ਨੂੰ। ਸੋ ਐਬਸਫੋਰਡ ਸ਼ੁਰੂ ਹੋ ਚੁੱਕਾ, ਐਬਸਫੋਰਡ ਦੀ ਸਰਹੱਦ ਸ਼ੁਰੂ ਹੋ ਗਈ ਹੈ ਜੀ। ਆਸੇ ਪਾਸੇ ਵੱਡੀਆਂ ਵੱਡੀਆਂ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਸਿਨੇਪਲੈਕਸ ਸਿਨੇਮਾ ਹੈ, ਸਿਨੇਮਾ ਇੱਥੇ ਹੈ ਫਿਰ। ਓਕੇ, ਪੰਜਾਬੀ ਲਾਉਂਦੇ ਆ ਜੀ, ਸਿਨੇਮਾ ਘੈਂਟ ਹੈ। ਲਓ ਜੀ ਆਓ ਐਬਸਫੋਰਡ ਦਿਖਾਈਏ, ਚਾਰੇ ਪਾਸੋਂ ਬਰਫੀਲੀਆਂ ਪਹਾੜੀਆਂ ਦੇ ਨਾਲ ਢੱਕਿਆ ਹੋਇਆ ਐਬਸਫੋਰਡ ਤੁਹਾਨੂੰ ਨਜ਼ਰ ਆ ਜਾਏਗਾ। ਆਸੇ ਪਾਸੇ ਉੱਚੇ ਉੱਚੇ ਪਹਾੜ ਅਤੇ ਵਿਚਾਲੇ ਉਹਨਾਂ ਪਹਾੜਾਂ ਦੇ ਪੈਰਾਂ ਵਿੱਚ ਵਸਿਆ ਹੋਇਆ ਛੋਟਾ ਕਸਬਾ ਐਬਸਫੋਰਡ। ਸੋ ਜਦੋਂ ਤੱਕ ਕੈਨੇਡਾ ਨਹੀਂ ਆਏ ਸੀ ਸ਼ਹਿਰਾਂ ਦੇ ਨਾਂ ਤਾਂ ਸੁਣਦੇ ਸੀ, ਅਤੇ ਪਰ ਇਹ ਨਹੀਂ ਪਤਾ ਹੁੰਦਾ ਸੀ ਕਿ ਇਹ ਤੋਂ ਕਿੰਨਾ ਦੂਰ ਪੈਂਦਾ, ਕਿਹੜੀ ਸਟੇਟ 'ਚ ਪੈਂਦਾ। ਦੋ ਸ਼ਹਿਰਾਂ ਦੇ ਮੇਨ ਨਾਂ ਪਤਾ ਸੀਗੇ ਉਦੋਂ, ਟੋਰਾਂਟੋ ਅਤੇ ਵੈਨਕੂਵਰ, ਸਰੀ ਸੁਣ ਲੈਂਦੇ ਸੀ ਬਹੁਤ, ਹੁੰਦਾ ਜੀ ਪੰਜਾਬੀ ਏਰੀਆ ਹੈਗਾ, ਪੰਜਾਬੀ ਹੋਈ ਹੈ ਸਾਰਾ ਕੁਛ। ਪਰ ਹੁਣ ਇੱਥੇ ਆ ਕੇ ਪਤਾ ਲੱਗਦਾ ਵੀ ਕਿਹੜੇ ਸ਼ਹਿਰ ਤੋਂ ਕਿਹੜੇ ਸ਼ਹਿਰ ਦੀ ਕਿੰਨੀ ਕੁ ਦੂਰੀ 'ਤੇ ਸਥਿਤ ਆ, ਅਤੇ ਉਹਦਾ ਆਲਾ ਦੁਆਲਾ ਵਾਤਾਵਰਨ ਪਾਉਣ ਪਾਣੀ ਕਿਵੇਂ ਦਾ ਹੈ। ਸੋ ਆ ਗਏ ਐਬਸਫੋਰਡ ਬਿੱਲੇ ਬਾਈ ਦੇ ਸ਼ਹਿਰ ਦੇ ਵਿੱਚ, ਹਰ ਥਾਂ 'ਤੇ ਤੁਹਾਨੂੰ ਪੱਗ ਪੰਜਾਬੀਆਂ ਦੀ ਨਜ਼ਰ ਆਊਗੀ। ਉਹ ਦੇਖੋ ਬਾਪੂ ਜੀ ਮਗਰ ਨਿਆਣੇ ਦੇ ਤੁਰੇ ਫਿਰਦੇ, ਨਿਆਣਾ ਰੇੜੀ ਲਈ ਫਿਰਦਾ ਉਹਦੇ ਮਗਰ ਪੰਜਾਬੀ ਬਾਪੂ। ਹੁਣ ਤੁਹਾਨੂੰ ਗੱਡੀ ਦੇ ਉੱਲੇ ਲੁੱਕ ਕੇ ਮੈਂ ਕਿਵੇਂ ਦਿਖਾਵਾਂ ਬਾਪੂ, ਇਹ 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 ਆਓ ਆ ਗਏ ਬਾਪੂ। ਯੂਐਸਏ ਬਾਰਡਰ ਵੱਲ ਨੂੰ ਚੱਲੇ ਹਾਂ, ਆਹ ਦੇਖੋ ਯੂਐਸ ਬਾਰਡਰ ਲਿਖਿਆ ਆ ਗਿਆ, 3 ਕਿਲੋਮੀਟਰ ਇੱਥੋਂ ਸਿਰਫ ਦੂਰ ਹੈ ਯੂਐਸ ਬਾਰਡਰ। ਸੋ ਰਾਤ ਦਾ ਟਾਈਮ ਹੈ, ਬਟ ਸਟਿਲ ਫਿਰ ਵੀ ਕੋਸ਼ਿਸ਼ ਹੈ ਵੀ ਕੁਛ ਨਾ ਕੁਛ ਦਿਸ ਜਾਵੇ, ਹੋਰ ਨਹੀਂ ਤਾਂ ਸਹੀ। ਯੂਐਸ ਕਹਿ ਦਾਂਗੇ, ਯੂਐਸਏ ਦੇ ਬਿਲਕੁਲ ਨੇੜੇ ਹੋ ਕੇ ਮੁੜਿਆ ਸ਼ਹਿਰ ਐਬਸਫੋਰਡ। ਐਬਸਫੋਰਡ ਦੇ ਬਿਲਕੁਲ ਨਾਲ ਛੂੰਹਦਾ ਹੈ ਬਾਰਡਰ ਯੂਨਾਈਟਿਡ ਸਟੇਟਸ ਆਫ ਅਮੈਰੀਕਾ ਦਾ, ਤੋਂ ਬਾਰਡਰ ਦੇਖ ਆਈਏ। ਚਲੋ ਬਾਰਡਰ ਤੋਂ ਪਰੇ ਤੱਕ ਤਾਂ ਜਾਣ ਦਾ ਅਲਾਊਡ ਨਹੀਂ ਹੈ, ਬਾਰਡਰ ਦੇਖ ਕੇ ਵਾਪਸ ਮੁੜਾਂਗੇ। ਲਓ ਜੀ ਬਾਰਡਰ ਵੱਲ ਨੂੰ ਤੇਜ਼ੀ ਨਾਲ ਵਧ ਰਹੀ ਹੈ ਬਿੱਲੇ ਬਾਈ ਦੀ ਗੱਡੀ। ਸੋ ਅੱਧੀ ਰਾਤ ਨੂੰ ਕੌਲੇ ਕੱਚ ਦੇ ਫਿਰਦੇ ਆ, ਆ ਟਰੱਕਾਂ ਦੇ ਤੇਲ ਪਾਉਣ ਲਈ ਫਲੈਂਗ ਜੇ ਮਸ਼ਹੂਰ ਹੈ। ਅੱਛਾ ਫਲੈਂਗ ਜੇ, ਲੋ ਜੀ ਹੈਗਾ ਤਾਂ ਹਨੇਰਾ ਹੈ, ਪਰ ਅਸੀਂ ਫਿਰ ਵੀ ਬਿੱਲੇ ਬਾਈ ਦੇ ਟਰੱਕ ਦੇ ਵਿੱਚ ਇਸ ਵੇਲੇ ਟਰੱਕ ਵੇਖ ਰਹੇ ਹਾਂ। ਟਰੱਕ ਦਾ ਨਾਂ ਕੀ ਹੈ ਜੀ ਇਹਦਾ? ਇਹਦਾ ਨਾਂ ਜੀ ਫਲੈਟ ਲਾਈਨਰ ਕੈਸਕਡੀਆ। ਹੈ ਫਲੈਟ ਲਾਈਨਰ ਕੰਪਨੀ ਇਹਦੀ, ਕੈਸਕਡੀਆ ਨਾਮ ਇਹਦਾ ਮਾਡਲ। ਓਕੇ, ਕਿਹੜਾ ਮਾਡਲ ਹੈ ਇਹ? ਇਹ ਤੁਹਾਨੂੰ ਆਪਣਾ 13 ਦਾ ਜੀ, 2013 ਹੈ। ਹਾਂਜੀ, ਪਰ ਇਹ ਤਾਂ ਲੱਗਦਾ ਏਜੰਸੀ ਚੋਂ ਨੇ ਕਢਾ ਕੇ ਲੈਂਦਾ ਜੀ, ਖਰਾ ਕਰੂੰ ਲੱਗੀ ਨਾ ਬਾਈ ਸੰਧੂ ਸਾਹਿਬ ਦੇ ਕਹਿਣ। ਉਹ ਲਿਆਓ, ਤੁਹਾਨੂੰ ਸਹੂਲਤਾਂ ਇਹ 'ਚ ਵਿਖਾ ਦਈਏ ਸਾਰੀਆਂ। ਆਹ ਪਿੱਛੇ ਜਗਾੜ ਬਣਾਇਆ ਸੌਣ ਲਈ, ਇੱਕ ਆਹ ਰਣੀ ਮਾਨ ਨੇ ਸੌਂ ਕੇ ਤੁਹਾਨੂੰ ਦੱਸ ਦਿੱਤਾ ਇੱਥੇ, ਇਹਦੇ ਉੱਤੇ ਦੂਜੀ ਮੰਜ਼ਿਲ ਬਣੀ ਹੈ। ਆਹ ਫਰਿੱਜ ਪਈ ਹੈ ਨਿੱਕੀ ਜੀ, ਉਹ ਟੀ ਵੀ ਲੱਗਾ ਦਿਸਦਾ ਨਹੀਂ, ਪਰ ਅਜੇ ਹਨੇਰਾ ਹਨੇਰੇ ਕਰਕੇ ਦਿਸਦਾ ਨਹੀਂ। ਪੱਖਾ ਵੀ ਲਾ ਤਾ, ਆਸਮਾਨ ਆ ਰਿਹਾ ਟੀ ਵੀ, ਠੀਕ ਆ ਰਿਹਾ ਫਰਿੱਜ, ਆ ਰਿਹਾ ਮਾਈਕ੍ਰੋਵੇਵ।
ट्रक यूएसए का ट्रक भी देख लिया होना इस वे यूएसए ਅੱਜ ਅਸੀਂ ਘੁੰਮਣ ਜਾ ਰਹੇ ਹਾਂ ਅੱਜ ਅਸੀਂ ਨਨੈਮੋ ਅਤੇ ਵਿਕਟੋਰੀਆ ਦੇ ਨਜ਼ਾਰੇ ਤੁਹਾਨੂੰ ਦਿਖਾਉਣੇ ਨੇ ਇਹ ਰਣੀਮਾਨ ਜੀ ਐਪੀਸੋਡ ਵਾਲੇ ਸੰਤ ਬਾਬਾ ਰਣੀਮਾਨ ਜੀ ਪਹੁੰਚ ਚੁੱਕੇ ਨੇ ਸਾਡੇ ਕੋਲ ਲਓ ਜੀ ਅਸੀਂ ਆ ਗਏ ਹੁਣ ਫੈਰੀ ਟਰਮੀਨਲ 'ਤੇ ਉਹ ਦੇਖੋ ਫੈਰੀ ਕਾਹਦੀ ਯਾਰ ਫੈਰਾ ਹੀ ਆ ਕੋਈ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਕਿੱਦਾਂ ਮਹਿਸੂਸ ਹੁਣ ਦੱਸੋ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਕਿ ਇਹਦੀਆਂ ਛੱਤਾਂ 'ਤੇ ਘਾਹ ਗਾਇਆ ਇਹਨਾਂ ਨੇ ਛੱਤਾਂ 'ਤੇ ਆਹ ਦੇਖੋ ਇਹਦੇ ਛੱਤਾਂ 'ਤੇ ਘਾਹ ਗਾਇਆ ਜਿਹਨੂੰ ਕਿ ਬੱਕਰੀਆਂ ਖਾਂਦੀਆਂ ਅਤੇ ਬੱਕਰੀਆਂ ਵੀ ਉਹ ਬੈਠੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ ਇਹ ਆਹ ਬੈਠੀਆਂ ਬੱਕਰੀਆਂ